ਰਾਖਵੇਂ ਕਰਨ ਦੇ ਹੱਕ ਚ ਝੁਲਸਿਆ ਹਰਿਆਣਾ ਅਰਧ ਸੈਨਿਕ ਬਲਾਂ ਨੇ ਸੂਬੇ ਦੇ 9 ਜ਼ਿਲ੍ਹਿਆਂ ਚ ਸੰਭਾਲਿਆ ਮੋਰਚਾ ਰੋਹਤਕ ਝੱਜਰ ਤੇ ਭਿਵਾਨੀ ਚ ਕਰਫਿਊ ਦੇਰ ਰਾਤ ਕਈ ਥਾਵਾਂ ਤੇ ਹੋਈ ਭੰਨਤੋੜ ਦੰਗਾਈਆਂ ਨੂੰ ਵੇਖਦੇ ਹੀ ਗੋਲੀ ਮਾਰਨ ਦੇ ਹੁਕਮ ਅੱਜ ਪ੍ਰਭਾਵਿਤ ਇਲਾਕਿਆਂ ਚ ਫੌਜ ਦਾ ਫਲੈਗ ਮਾਰਚ ਜਾਟ ਰਾਖਵੇਂ ਕਰਨ ਤੇ ਆਲ ਪਾਰਟੀ ਬੈਠਕ ਲਈ ਬੇਨਤੀਜਾ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਕੀਤੀ ਗੱਲਬਾਤ ਗ੍ਰਹਿ ਮੰਤਰੀ ਦੀ ਲੋਕਾਂ ਨੂੰ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਜੀ ਪੰਜਾਬ ਹਰਿਆਣਾ ਹਿਮਾਚਲ ਦੀ ਵੀ ਅਪੀਲ ਸ਼ਾਂਤੀ ਸਦਭਾਵ ਭਾਈਚਾਰਾ ਬਣਾਈ ਰੱਖਣ ਲੋਕ ਜਾਟ ਅੰਦੋਲਨ ਕਾਰਨ ਸੜਕ ਅਤੇ ਰੇਲ ਆਵਾਜਾਈ ਪ੍ਰਭਾਵਿਤ ਰੇਲ ਦੇ ਜ਼ਰੀਏ ਪੰਜਾਬ ਜਾਣ ਵਾਲੇ ਮੁਸਾਫਰ ਪਰੇਸ਼ਾਨ ਅੰਬਾਲਾ ਤੇ ਰੋਹਤਕ ਰੇਲ ਲਿੰਕ ਪ੍ਰਭਾਵਿਤ ਕਾਲਕਾ ਤੇ ਦਿੱਲੀ ਸ਼ਤਾਬਦੀ ਵੀ ਰੱਦ ਬੀਜੇਪੀ ਦੇ ਸੂਬਾ ਪ੍ਰਧਾਨ ਸੁਭਾਸ਼ ਬਰਾਲਾ ਨੇ ਰਾਖਵਾਂ ਕਰਨ ਦੇ ਮੁੱਦੇ ਤੇ ਮੈਂਬਰ ਪਾਰਲੀਮੈਂਟ ਰਾਜ ਕੁਮਾਰ ਸੈਣੀ ਦੇ ਬਿਆਨਾਂ ਤੋਂ ਹਾਈਕਮਾਨ ਨੂੰ ਕਰਵਾਇਆ ਜਾਣੂ ਕਿਆ ਪਾਰਟੀ ਯਕੀਨੀ ਬਣਾਵੇ ਕਿ ਸੈਣੀ ਇਸ ਮਾਮਲੇ ਤੇ ਨਾ ਕਰਨ ਬਿਆਨਬਾਜ਼ੀ ਬਰਾਲਾ ਨੇ ਜਿਤਾਈ ਉਮੀਦ ਗੱਲਬਾਤ ਜ਼ਰੀਏ ਨਿਕਲੇਗਾ ਹੱਲ ਗੁੜਗਾਉਂ ਚ ਓਮ ਪ੍ਰਕਾਸ਼ ਧਨਖੜ ਨੇ ਪ੍ਰੈਸ ਕਾਨਫਰੰਸ ਕਰ ਜਾਟਾ ਦੀ ਹੋਈ FIR ਵਾਪਸ ਲੈਣ ਤੇ ਵਿਚਾਰ ਕਰਨ ਦੀ ਗੱਲ ਕਹੀ ਧਨਖੜ ਨੇ ਜਾਟਾ ਤੋਂ ਅਪੀਲ ਕੀਤੀ ਕਿ ਉਹ ਆਪਣਾ ਅੰਦੋਲਨ ਵਾਪਸ ਲੈ ਲੈਣ ਸਰਕਾਰ ਨੇ ਜਾਟਾ ਦੀ ਲਗਭਗ ਸਾਰੀਆਂ ਮੰਗਾਂ ਮੰਨ ਲਈਆਂ ਨੇ ਨਾਲ ਹੀ ਰਾਜਕੁਮਾਰ ਸੈਣੀ ਨੇ ਵੀ ਸ਼ਾਂਤੀ ਦੀ ਅਪੀਲ ਕੀਤੀ ਹੈ ਹਰਿਆਣਾ ਚ ਜਾਟ ਅੰਦੋਲਨ ਦੀ ਵਜ੍ਹਾ ਨਾਲ ਖਰਾਬ ਹੁੰਦੇ ਹਾਲਾਤ ਦੇ ਲਈ ਵਿਰੋਧੀ ਦਲਾਂ ਨੇ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਹੈ ਉਧਰ ਹੀ ਕੇਂਦਰ ਦੀ ਬੀਜੇਪੀ ਸਰਕਾਰ ਨੇ ਕਿਹਾ ਕਿ ਉਹ ਜਾਟਾਂ ਨੂੰ ਰਾਖਵਾਂ ਕਰਨ ਦੇਣ ਦੇ ਪੱਖ ਵਿਚ ਹੈ ਹੁੱਡਾ ਨੇ ਬੀਜੇਪੀ ਦੇ ਅੰਦਰੂਨੀ ਕਲੇਸ਼ ਨੂੰ ਦੱਸਿਆ ਜਾਟ ਅੰਦੋਲਨ ਦੀ ਵਜ੍ਹਾ ਹਰਿਆਣਾ ਕਾਂਗਰਸ ਮੁਖੀ ਤਵਰ ਨੇ ਕਿਹਾ ਕਿ ਹਰ ਕਿਸੇ ਨੂੰ ਮਿਲਣਾ ਚਾਹੀਦਾ ਹੈ ਉਸ ਦਾ ਅਧਿਕਾਰ ਇਨੈਲੋ ਆਗੂ ਅਸ਼ੋਕ ਅਰੋੜਾ ਨੇ ਕਿਹਾ ਗੱਲਬਾਤ ਜ਼ਰੀਏ ਹੱਲ ਹੋਣ ਵਾਲੇ ਮੁੱਦੇ ਤੇ ਨਾ ਹੋਵੇ ਹਿੰਸਾ ਸਰਕਾਰ ਨੂੰ ਮੁੱਦੇ ਨੂੰ ਛੇਤੀ ਹੱਲ ਕਰਨ ਦੀ ਦਿੱਤੀ ਨਸੀਹਤ ਬਿੱਲ ਪਾਸ ਕਰਵਾਉਣ ਲਈ ਸਰਕਾਰ ਤੋਂ ਵਿਸ਼ੇਸ਼ ਇਜਲਾਸ ਬੁਲਾਉਣ ਦੀ ਕੀਤੀ ਮੰਗ ਭਾਰਤ ਦੀ ਵੱਡੀ ਕੂਟਨੀਤਿਕ ਜਿੱਤ ਪਾਕਿਸਤਾਨ ਚ ਪਠਾਨਕੋਟ ਦਹਿਸ਼ਤਗਰਦੀ ਹਮਲੇ ਦੇ ਮਾਮਲੇ ਚ FIR ਦਰਜ ਭਾਰਤ ਦੇ NSA ਚੀਫ ਅਜੀਤ ਡੋਭਾਲ ਦਾ ਪਾਕਿਸਤਾਨ NSA ਚੀਫ ਨਸੀਰ ਜੰਜੂਆ ਤੇ ਪਾਇਆ ਸੀ ਦਬਾਅ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅੱਜ ਹੁਸ਼ਿਆਰਪੁਰ ਦੇ ਨਵਾਂ ਸ਼ਹਿਰ ਅਤੇ ਜਲੰਧਰ ਦੇ ਨਕੋਦਰ ਚ ਕਰੋੜਾਂ ਰੁਪਏ ਦੇ ਪ੍ਰੋਜੈਕਟ ਦਾ ਕਰਨਗੇ ਉਦਘਾਟਨ ਜਨਸਭਾ ਨੂੰ ਵੀ ਕਰਨਗੇ ਸੰਬੋਧਨ ਹਰਿਮੰਦਰ ਸਾਹਿਬ ਦੇ ਨੇੜੇ ਬਣੇ ਨਜਾਇਜ਼ ਸੋਲਟਾ ਤੇ ਨਹੀਂ ਲੱਗ ਸਕਿਆ ਕਾਨੂੰਨ ਦਾ ਤਾਲਾ ਹੋਟਲ ਮਾਲਕਾਂ ਦੇ ਵਿਰੋਧ ਕਰਕੇ ਨਹੀਂ ਹੋ ਸਕੀ ਕਾਰਵਾਈ ਨਿਗਮ ਨੇ ਜਿਤਾਈ ਉਮੀਦ ਕੈਬਨਿਟ ਦੀ ਅਗਲੀ ਬੈਠਕ ਚ ਬਣ ਜਾਵੇਗੀ ਵਨ ਟਾਈਮ ਸੈਟਲਮੈਂਟ ਪਾਲਿਸੀ ਪੰਜਾਬ ਚ ਸਰਕਾਰੀ ਮਹਿਕਮਿਆਂ ਦੀ ਰਫ਼ਤਾਰ ਨੂੰ ਲੱਗੀ ਬ੍ਰੇਕ ਡਰਾਈਵਰ ਹੜਤਾਲ ਤੇ ਅੰਮ੍ਰਿਤਸਰ ਚ ਸਰਕਾਰੀ ਪ੍ਰੋਗਰਾਮ ਦੌਰਾਨ ਪਹੁੰਚੀਆਂ ਸਰਕਾਰੀ ਗੱਡੀਆਂ ਦੀ ਕੱਢੀ ਫੂਕ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਉਣ ਲਈ ਜਲੰਧਰ ਤੋਂ ਸ਼ਰਧਾਲੂਆਂ ਨਾਲ ਭਰੀ ਸਪੈਸ਼ਲ ਟ੍ਰੇਨ ਵਾਰਾਣਸੀ ਰਵਾਨਾ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਰ ਰਹੇ ਨੇ ਸ਼ਿਰਕਤ ਦਿੱਲੀ ਦੇ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਮਨਜੀਤ ਸਿੰਘ ਨੇ CM ਕੇਜਰੀਵਾਲ ਤੇ ਵੱਡਾ ਇਲਜ਼ਾਮ ਲਗਾਇਆ ਹੈ ਮਨਜੀਤ ਸਿੰਘ ਦਾ ਕਹਿਣਾ ਹੈ ਕਿ ਦਿੱਲੀ ਦੇ ਖੁਰਾਕ ਸਪਲਾਈ ਮੰਤਰੀ ਇਮਰਾਨ ਹੁਸੈਨ ਨੇ 25 ਦਸੰਬਰ ਨੂੰ ਕੇਜਰੀਵਾਲ ਤੇ ਜਗਦੀਸ਼ ਟਾਈਟਲਰ ਦੀ ਮੁਲਾਕਾਤ ਕਰਵਾਈ ਸੀ ਨੇਪਾਲ ਦੇ PM OP ਓਲੀ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲਣਗੇ ਜਿਸ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਵਿਚਕਾਰ ਕਈ ਸਮਝੌਤੇ ਹੋਣਗੇ PM ਓਲੀ ਦੇ ਅੱਜ ਭਾਰਤ ਦੌਰੇ ਦਾ ਦੂਜਾ ਦਿਨ ਹੈ ਕਾਂਗਰਸ ਵਿਭਾਗੀ ਕਲੀਖੋ ਪੋਲ ਅਰੁਣਾਚਲ ਪ੍ਰਦੇਸ਼ ਦੇ ਨਵੇਂ ਮੁੱਖ ਮੰਤਰੀ ਬਣ ਗਏ ਨੇ ਕਲੀਖੋ ਦੀ ਸਰਕਾਰ ਨੂੰ ਬੀਜੇਪੀ ਦੇ 11 ਵਿਧਾਇਕ ਬਾਹਰੋਂ ਸਮਰਥਨ ਦੇ ਰਹੇ ਨੇ ਕਲੀਖੋ ਨੇ ਕਿਹਾ ਕਿ ਸਹਿਯੋਗੀਆਂ ਨਾਲ ਚਰਚਾ ਤੋਂ ਬਾਅਦ ਮੰਤਰੀ ਮੰਡਲ ਦੇ ਵਿਸਾਰ ਦਾ ਫੈਸਲਾ ਹੋਵੇਗਾ ਕੌਮੀ ਮਨੁੱਖੀ ਅਧਿਕਾਰ ਕਮਿਸ਼ਨ ਨੇ ਦੇਸ਼ ਧਰੋਹ ਦੇ ਮੁਲਜ਼ਮ ਕਨਹੱਈਆ ਕੁਮਾਰ ਤੇ ਰਿਪੋਰਟ 'ਚ ਦਾਅਵਾ ਕੀਤਾ ਕਿ ਉਸਦੇ ਕੋਰਟ 'ਚ ਹਮਲਾ ਯੋਜਨਾ ਦੇ ਤਹਿਤ ਹੋਇਆ ਸੀ ਉਹਦਾ ਕਨਹੱਈਆ ਨੇ ਸ਼ਾਂਤੀ ਦੀ ਅਪੀਲ ਵਾਲੀ ਚਿੱਠੀ ਪੁਲਿਸ ਦੇ ਦਬਾਅ ਵਿੱਚ ਲਿਖੀ ਸੀ JNU 'ਚ ਦੇਸ਼ ਧਰੋਹੀ ਪ੍ਰੋਗਰਾਮ ਦੇ ਮਾਸਟਰ ਮਾਈਂਡ ਉਮਰ ਖਾਲਿਦ ਦੇ ਕਾਲ ਡਿਟੇਲ ਨਾਲ ਕਈ ਚੌਕਾਉਣ ਵਾਲੇ ਖੁਲਾਸੇ ਹੋਏ ਨੇ ਪਤਾ ਚੱਲਿਆ ਕਿ 3 ਤੋਂ 9 ਫਰਵਰੀ ਤੱਕ ਖਾਲਿਦ ਦੇ ਮੋਬਾਈਲ ਤੋਂ 800 ਤੋਂ ਜ਼ਿਆਦਾ ਕਾਲ ਹੋਏ ਜਿਸ ਵਿੱਚ ਕਈ ਕਾਲ ਜੰਮੂ ਕਸ਼ਮੀਰ ਬੰਗਲਾਦੇਸ਼ ਅਤੇ ਖਾੜੀ ਦੇਸ਼ਾਂ ਵਿੱਚ ਕੀਤੇ ਗਏ ਦਿੱਲੀ ਪੁਲਿਸ ਨੇ ਖਾਲਿਦ ਦੀ ਗ੍ਰਿਫਤਾਰੀ ਦੇ ਲਈ 5 ਟੀਮਾਂ ਬਣਾਈਆਂ ਨੇ
अमरीका ने दावा किया है कि उसने हवाई हमलों च दहशतगर्दी संगठन आईएसआईएस से 50 करोड़ डॉलर यानी तकरीबन 3,500 करोड़ रुपए सड़ के सवाह हो गए और 20 किलो सोना भी नष्ट हो गया। अमरीकी फौज ने कहा कि हमले अजी जगह से किए गए जिथे पैसे रखे जाने की सूचना सी। 15 अप्रैल तो लागू होने वाले ऑडियो वन लेके दायर पटीशन हाई कोर्ट ने खारिज कर दी है। कोर्ट ने पटीशन नु प्रीमैच्योर दसिया है। पटीशन च टू व्हीलर्स नु भी ऑडियो में शामिल करने ते महिलाओं नु मिलने वाली छूट खत्म करने की मांग की गई सी। बीजेपी विधायक ओपी शर्मा की विधानसभा मेंबरशिप खतरे में पै सकती है। विधानसभा की चोन साबता कमेटी ने आम आदमी पार्टी विधायक अलका लांबा के खिलाफ विवादित कमेंट करने के मामले ओपी शर्मा दोषी मनिया है। समिति ने शर्मा की विधानसभा तो बर्खास्त की भी सिफारिश की है। ट्रैफिक के नियमों के लोग क्यों करते हैं अनदेखी, किवें होगा ट्रैफिक की समस्या का हल, कदों रुकणगे वधदे सड़क हादसे, लोगों नूं किवें मिलेगी जाम तो निजात। सी पंजाब हरियाणा हिमाचल का मिशन रोड सेफ्टी वेखो अज दिन भर। हिमाचल प्रदेश में बिगड़िया मौसम का मिजाज, मौसम विभाग ने दी अगले 2 दिनों में भारी मीह ते बर्फबारी की चेतावनी। सूबे के कई इलाकों में हो रही है बारिश। टीम इंडिया के स्टार खिडारी विराट कोहली पहुंचे अमृतसर, श्री हरिमंदर साहब च टेकिया मत्था। फाजिलका की रहने वाली रेखा बिना पैरा दे करती है शानदार गिद्दा। पंजाब के मुख्यमंत्री प्रकाश सिंह बादल ने किया सन्मानित। डांस होने तक जीत चुकी है 2 नेशनल अवार्ड।